ਵੈਲਕਮ ਬੈਕ ਮਿੱਤਰੋ। ਕਿੱਦਾਂ ਪਿਛਲੀ ਵੀਡੀਓ ਤੁਸੀਂ ਦੇਖਿਆ ਹੋਣਾ ਕਿ ਆਪਾਂ ਲੈ ਕੇ ਆਏ ਸੀਗੇ PS5 ਫਾਈਨਲੀ 2 ਸਾਲਾਂ ਬਾਅਦ ਸਾਨੂੰ ਸਟੋਰ 'ਤੇ ਮਿਲੀ ਆ। ਉਹ ਹਜੇ ਵੀ ਬਹੁਤ ਜ਼ਿਆਦਾ ਡਿਮਾਂਡ 'ਚ ਆ, ਮਿਲਦੀ ਨਹੀਂ ਸਟੋਰ ਦੇ ਵਿੱਚ। ਅਤੇ ਅੱਜ ਆਪਾਂ ਕਰਨੀ ਆ PS5 ਦੀ ਓਪਨਿੰਗ ਅਤੇ ਉਹਦਾ ਸੈਟਅਪ ਕਰਨਾ ਆ। ਚਲੋ ਰੈਡੀ ਹੋ ਗਏ ਆਪਾਂ ਹੁਣ ਓਪਨਿੰਗ ਕਰਦੇ ਹਾਂ ਆਪਣੀ PS5 ਦੀ। ਤਾਂ ਮਤਲਬ ਆਪਾਂ ਪ੍ਰੋਫੈਸ਼ਨਲ ਅਨਬਾਕਸਰ ਤਾਂ ਹੈ ਨਹੀਂ ਗੇ, ਸੋ ਵੀ ਡੋਂਟ ਹੈਵ ਅ ਨਾਈਫ। ਆਪਾਂ ਕਹ ਗਈ ਆ ਕੈਂਚੀ ਵੀ ਕੰਮ ਵਧੀਆ ਕਰਦੀ ਹੁੰਦੀ ਆ ਜਦੋਂ ਖੋਲ੍ਹਣੀ ਹੋਵੇ। ਅਤੇ ਆਹ ਖਾਲੀ ਆ, ਇਹ ਕੁਛ ਨਹੀਂ ਹੈਗਾ, ਇੱਕ ਕਵਰ ਹੀ ਸੀਗਾ। ਸੋ ਇਹਨੂੰ ਆਪਾਂ ਰੱਖ ਲੈਂਦੇ ਸੰਭਾਲ ਕੇ। ਇੱਦਾਂ ਕਈ ਵਾਰ ਚੀਜ਼ ਮੋੜਨੀ ਪੈ ਜਾਂਦੀ ਆ। ਅਤੇ ਫਿਰ ਆਪਾਂ ਹੈਗਾ ਆ ਸਾਰਾ ਪਤਾ ਤੁਹਾਨੂੰ ਆ ਮੇਰਾ ਲੰਬਾ ਜਿਹਾ ਡੱਬਾ ਹੈ ਜਿਹੜਾ ਉੱਤੇ ਹੀ ਆ ਹੈ ਨਾ। ਅਤੇ ਇਹਨੂੰ ਖੋਲ੍ਹ ਕੇ ਦੇਖਦੇ ਆਪਾਂ ਹੈ ਕੀ ਇਹਦੇ ਵਿੱਚ। ਸੋ ਜਿਹੜੀ ਫਰਸਟ ਚੀਜ਼ ਆ ਮਿਲਦੀ ਆ ਤੁਹਾਨੂੰ ਆਪਣਾ ਕੰਟਰੋਲਰ। ਕੰਟਰੋਲਰ ਤਾਂ ਕਾਫੀ ਸਮੂਥ ਹੈ, ਜਿਹੜੀ ਫਿਨਿਸ਼ ਹੈ ਨਾ ਕਾਫੀ ਸਮੂਥ ਹੈ ਉਹਦੀ, ਹੈ ਨਾ। ਅਤੇ ਆ ਵੀ ਪਹਿਲਾਂ ਇਹਨਾਂ ਦੇ PS4 ਦੇ ਵਿੱਚ ਨਹੀਂ ਹੁੰਦਾ ਸੀਗਾ। ਇਹ ਹੈਗਾ ਟੈਕਸਚਰ ਬਾਰ, ਅਤੇ ਤੁਸੀਂ ਦੇਖ ਲਓ ਸਕਦੇ ਡਿਜ਼ਾਈਨ ਬਣਾ ਸਕਦੇ ਆ, ਬਟ ਬਾਕੀ ਦਾ ਸਿਮਲਰ ਹੀ ਆ, ਸੇਮ ਹੀ ਆ। ਅਤੇ ਤੁਹਾਨੂੰ ਮਿਲਦੀ ਆ ਨਾਲ USB-C ਮਿਲਦੀ ਆ, ਸੋ ਫਾਸਟ ਚਾਰਜ ਫਾਸਟ ਕਰਨ ਦੇ ਲਈ, ਹੈ ਨਾ। ਅਤੇ ਆਹ ਆ ਨਾਲ ਮਿਲਦੀ ਆ ਤੁਹਾਡੀ ਆ ਪਾਵਰ ਕੇਬਲ ਆ, ਉਹਦਾ ਸਿੰਪਲ ਹੀ ਆ, ਹੈ ਨਾ। ਨਾਲ ਮਿਲਦੀ ਆ ਤੁਹਾਨੂੰ ਤੁਹਾਡੀ ਚਾਰਜਿੰਗ USB-C ਜਿਹੜੀ ਆਪਾਂ ਇੱਥੇ ਪਾ ਕੇ, ਅਤੇ ਨਾਲ ਹੈਗੀ ਆ USB-C ਤੋਂ USB ਹੈਗੀ ਆ ਕੇਬਲ ਤੁਹਾਡਾ ਰਿਮੋਟ ਚਾਰਜ ਕਰਨ ਦੇ ਲਈ। ਅਤੇ ਫਿਰ ਹੈਗੇ ਥੋੜ੍ਹੇ ਮੈਨੂਅਲ, ਉਹ ਅਸੀਂ ਕਦੀ ਪੜ੍ਹਦੇ ਨਹੀਂ ਹੁੰਦੇ, ਤੁਹਾਨੂੰ ਪਤਾ ਹੀ ਆ, ਹੈ ਨਾ। ਫਿਰ ਨਾਲ ਮਿਲਦੀ ਤੁਹਾਨੂੰ ਫਾਸਟ ਹੈਗੀ ਆ ਆਹ HDMI ਕੇਬਲ, ਬਟ ਅਸੀਂ ਇਹਨੂੰ ਯੂਜ਼ ਨਹੀਂ ਕਰਨਾ ਕਿਉਂਕਿ ਸਾਡੇ ਕੋਲ ਆਲਰੇਡੀ ਹੈਗੀ ਆ HDMI ਕੇਬਲ। ਉਹ ਮੈਂ ਤੁਹਾਨੂੰ ਦਿਖਾ ਦੂੰਗਾ ਜਦੋਂ ਮੈਂ ਸੈਟਅਪ ਕਰੂੰਗਾ ਕਿਉਂ ਨਹੀਂ ਸਾਨੂੰ ਇਹਦੀ ਲੋੜ ਕਿਉਂ ਨਹੀਂ ਹੈਗੀ। ਅਤੇ ਇਹਨੂੰ ਇਸ ਕਰਕੇ ਅਸੀਂ ਅਜੇ ਹੁਣੀ ਬਾਕਸ ਦੇ ਵਿੱਚ ਹੀ ਰੱਖ ਦਿੰਦੇ ਹਾਂ। ਅਤੇ ਆਹ ਹੈਗਾ ਆ ਤੁਹਾਡਾ ਸਟੇਸ਼ਨ ਡੌਕ। ਇਹਦੇ ਉੱਤੇ ਆਪਾਂ ਗੇਮ ਰੱਖਾਂਗੇ, ਜੇ ਤੁਸੀਂ ਖੜੀ ਕਰਨੀ ਹੈ ਤਾਂ ਵੀ, ਅਤੇ ਜੇ ਤੁਸੀਂ ਲੰਮੀ ਪਾ ਕੇ ਰੱਖਣਾ ਹੈ ਤਾਂ ਵੀ, ਹੈ ਨਾ। ਇਹ ਹੋ ਗਿਆ ਇੱਕ। ਉਸ ਤੋਂ ਬਾਅਦ ਜੋ ਇਹਦੀ ਚੀਜ਼ ਹੈਗੀ ਆ ਸੋ ਸਾਈਜ਼ ਕਾਫੀ ਵੱਡਾ ਆ। PS5 PlayStation ਦਾ ਲੋਗੋ, ਐਂਡ ਤੁਹਾਨੂੰ ਪਤਾ ਹੀ ਆ ਇਹ ਹੈਗੀ ਆ ਮੇਡ ਬਾਈ ਸੋਨੀ, ਰਾਈਟ। ਅਤੇ ਇਹ 'ਚ ਸਿਰਫ 2 ਬਟਨ ਹੀ ਆ, ਇੱਕ ਹੈਗਾ ਪਾਵਰ ਔਨ ਆਫ, ਐਂਡ ਦੈਨ ਕਿਉਂਕਿ ਇਹ ਡਿਜੀਟਲ ਨਹੀਂ ਹੈਗੀ, ਇਹ 'ਚ CD ਪੈਂਦੀ ਆ। ਸੋ ਜਦੋਂ ਤੁਸੀਂ ਗੇਮ ਚੇਂਜ ਕਰਨੀ ਹੋਵੇ, ਜੇ ਤੁਸੀਂ ਆਪਣੀ ਡਾਊਨਲੋਡ ਨਹੀਂ ਕੀਤੀ ਗੇਮ ਇਹਦੇ 'ਚ, ਇੱਥੇ ਹੈਗਾ ਇਜੈਕਟ ਬਟਨ ਜਿਹਦਾ CD ਬਾਹਰ ਆ ਜਾਂਦੀ ਆ। ਦੈਟ ਇਜ਼ ਇਟ, ਦੇਰ ਇਜ਼ ਨੋ ਮੋਰ ਬਟਨਸ ਹੇਅਰ। ਜਾਂ ਹੈਗੀ ਤੁਹਾਡੀ USB, ਅਤੇ ਆਹੀ ਆ USB-C, ਬਸ ਹੋਰ ਕੁਛ ਨਹੀਂ ਆ। ਅਤੇ ਇਹਦੇ ਪਿੱਛੇ ਅਗੇਨ ਤੁਹਾਨੂੰ ਮਿਲਦੀਆਂ 2 USB ਕੇਬਲਸ ਦੇ ਲਈ, ਈਥਰਨੈਟ ਕੇਬਲ ਦੇ ਲਈ, ਅਤੇ HDMI ਜਿਹੜੀ ਤੁਸੀਂ ਪਲੱਗ ਇਨ ਕਰਨੀ ਹੈ TV ਦੇ ਨਾਲ, ਅਤੇ ਤੁਹਾਡੀ ਪਾਵਰ ਕੇਬਲ, ਹੈ ਨਾ, ਪਾਵਰ ਅਡੈਪਟਰ ਆ। ਅਤੇ ਹੋਰ ਕੁਛ ਨਹੀਂ ਹੈਗਾ ਇੱਥੇ। ਬਾਕੀ ਫਿਨਿਸ਼ ਜਿਹੜੀ ਆ ਕਾਫੀ ਸਮੂਥ ਆ, ਹੈ ਨਾ, ਪਲੇਨ ਆ, ਲੁਕਸ ਨਾਈਸ। ਅਤੇ ਇਹ ਜਿਹੜਾ ਸਾਨੂੰ ਪ੍ਰਾਈਸ ਪਿਆ ਆ, ਇਹ ਪਈ ਆ $499 ਦੀ। ਸੋ ਆ ਸਾਡਾ ਪੂਰਾ ਸੈਟਅਪ $499 ਪਲੱਸ ਟੈਕਸ
है ना। बट जे तुसीं Costco तो लैने they have another version ਉਹ ਹੈਗੀ $649 they give you another controller ਤੇ ਨਾਲ ਹੈਗੀ a game but I don't know what the game ਕਿਹੜੀ ਨਾਲ ਦਿੰਦੇ ਨਾਲ ਉਹਦੇ ਠੀਕ ਹੈ। ਪਰ ਜਿਹੜੀਆਂ ਅਸੀਂ ਗੇਮਾਂ ਲੈ ਕੇ ਆਏ ਜਿਹੜੀ ਮੇਰਾ ਸ਼ੌਂਕ ਮੈਂ ਸਿਰਫ ਖੇਲਦਾ first person shooting games so ਮੈਂ ਲੈ ਕੇ ਆਇਆ Call of Duty Modern Warfare 2 ਇਹ ਕਾਫੀ ਹੁਣ ਫਨ ਹੋਣੀ ਹੈ ਨਾ ਤੇ ਫਿਰ ਕਈ ਵਾਰ ਬੱਚਿਆਂ ਖੇਡਣੀ ਹੁੰਦੀ of course they can't play this right because 17 plus ਇਹ ਹੈਗੀ Sonic ਆਪਾਂ HDMI ਕੇਬਲ ਲਾਤੀ ਹੋਈ ਤੇ ਹੁਣ ਆਪਾਂ ਲਾਉਣ ਲੱਗੇ ਪਾਵਰ ਕੇਬਲ ਆਹ ਦੋ ਤਾਰਾਂ ਲਾ ਦੀਆਂ ਇਹਨੂੰ ਬਸ and then so ਸੋ ਜਦੋਂ ਤੁਸੀਂ ਹੁਣ ਆਪਾਂ ਲਾਈ ਨਾ ਇਹਦੇ ਆ ਜਾਂਦੀ ਇੰਸਟਰਕਸ਼ਨਸ ਆ ਜਾਂਦੀ ਕਿ ਆਪਣਾ ਜਿਹੜਾ ਕੰਟਰੋਲਰ PS5 ਦੇ ਕੰਸੋਲ ਦੇ ਨਾਲ ਅਟੈਚ ਕਰੋ ਬਾਹਰ ਜਿਹੜੀ ਤਾਰ ਤੁਹਾਨੂੰ ਦਿੰਦੇ ਆ ਹਨਾ ਆਪਾਂ ਲਾਤੀ ਤੇ ਉਸ ਤੋਂ ਬਾਅਦ ਆਪਾਂ ਦੱਬਣਾ PS5 ਹੋਮ ਬਟਨ Nada है नहीं select your language ਆਪਾਂ ਹੈਗੇ ਅਮਰੀਕਾ ਜਿਸ ਆਪਾਂ ਯੂਨਾਈਟਿਡ ਸਟੇਟ ਦੀ ਇੰਗਲਿਸ਼ ਹੀ ਕਰਨੀ ਆ ਰਾਈਟ ਤੇ ਉਹ ਸੇਮ ਹੀ ਉਹ ਹਨਾ ਡਾਇਮੰਡ O X and square ਤਾਂ ਆਪਾਂ X ਨੂੰ ਕਰਨਾ continue with screen reader turn off turn on we'll just hit continue for now network so ਤੁਸੀਂ ਇੱਥੇ ਆਪਣਾ ਕਿਉਂਕਿ ਤੁਸੀਂ ਆਨਲਾਈਨ ਆ ਗੇਮਾਂ ਖੇਡ ਸਕਦੇ ਆ ਨਾ ਸੋ ਤੁਸੀਂ ਇੱਥੇ ਆਪਣਾ ਜਿਹੜਾ ਤੁਹਾਡਾ ਜਿਹੜਾ ਵਾਈਫਾਈ ਆ ਤੁਸੀਂ ਉਹ ਵੀ ਚੂਜ਼ ਕਰ ਸਕਦੇ ਤੇ ਇਸ ਵੇਲੇ ਆਪਾਂ ਖੇਡਣਾ ਨਹੀਂ ਆਨਲਾਈਨ ਗੇਮਸ ਖੇਡਣੀ ਨਹੀਂ ਹੈਗੀ so I will do this later a circle should fill the screen without showing black border if the circle are cut off. Okay. So there's the circles here. I don't know ਤੁਸੀਂ ਕਿੰਨਾ screen ਤੇ ਦੇਖ ਸਕਦੇ ਆ but basically screen ਪੂਰੀ ਕਰਨੀ cover ਕਰਨੀ ਆ without ਜਿਹੜੇ circles ਆ cut off ਨਾ ਹੋਣ ਹਨਾ so we want to make it a little bit bigger. now ਹੁਣ ਪੂਰੀ screen ਹੈਗੀ ਆ so ਆਪਾਂ ਕਰ ਦੇਣਾ okay and then ਹੁਣ ਜੇ ਇੱਥੇ ਹੈਗੀ ਗੇਮ ਆਪਣੇ ਕੋਲ ਹੈਗੀ ਆਪਾਂ insert ਕਰ ਸਕਦੇ and then they will install it for us ਤੇ continue ਆਪਾਂ setup ਹੀ ਕਰਨ ਦਿਖਾਣਾ ਤੁਹਾਨੂੰ so ਆਪਾਂ ਕਰਦੇ ਹਾਂ continue without the disk right ਇਸ ਵੇਲੇ ਤੁਹਾਡਾ time zone ਕੀ ਆ yes ਅਮਰੀਕਾ ਦੇ ਵਿੱਚ 4 different time zones ਆ so you should depends on ਕਿੱਦਾਂ ਦੇ ਕਿੱਥੇ ਰਹਿੰਦੇ ਆ ਉਹ ਸਾਨੂੰ ਤੁਸੀਂ ਆਪਣਾ ਸੈਟਅਪ ਕਰ ਸਕਦੇ ਆ so we're a Pacific time zone control the amount of power control optimize ਕਰਨੀ ਆ okay this is just agreement and then
Setup is complete. Welcome to your PlayStation 5. ਵੈਲਕਮ ਟੂ PS5 ਅਤੇ ਇਸ ਤੋਂ ਬਾਅਦ ਤੁਸੀਂ ਬਸ ਤੁਹਾਡਾ ਹੋ ਗਿਆ, ਤੁਸੀਂ ਹੁਣ ਇਹਦੇ 'ਚ ਡਾਊਨਲੋਡ ਆਪਣੀਆਂ ਗੇਮਸ ਕਰ ਸਕਦੇ ਆ ਹੈ ਨਾ, ਪਲੇ ਕਰ ਸਕਦੇ ਆ। ਬਟ ਐਸਟਰੋ ਪਲੇ ਰੂਮ ਇਹਨਾਂ ਦਾ ਹੈਗਾ, ਆਈ ਡੋਨਟ ਨੋ ਜੇ ਤੁਸੀਂ PS4 ਖੇਡੀ ਆ, ਇਹ ਉਹਨਾਂ ਦੇ ਵਿੱਚ ਕੀਤਾ ਸੀਗਾ, ਬਟ ਇਹਨਾਂ ਨੇ ਪੂਰੀ ਗੇਮ ਬਣਾ ਚੁੱਕੀ ਹੈ ਐਸਟਰੋ ਦੀ। ਜੇ ਆਈ ਵੁੱਡ ਰეკਮੈਂਡ, ਜੇ ਤੁਸੀਂ ਨਹੀਂ ਹਜੇ ਫੈਮਿਲੀਅਰ PS5 ਕਿੱਦਾਂ ਖੇਡਣੀ, ਐਸਟਰੋ ਖੇਡੋ, ਇਟਸ ਰੀਅਲੀ ਨਾਈਸ। ਤੁਹਾਨੂੰ ਤੁਸੀਂ ਕੰਟਰੋਲਰ ਜਾਣ ਸਕਦੇ ਆ, ਗੇਮ ਦੀ ਕਪੈਸਿਟੀ ਦੇਖ ਸਕਦੇ ਆ। ਸੋ ਹੋਪਫੁਲੀ ਤੁਹਾਨੂੰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਲੱਗੀ ਆ ਪਲੀਜ਼ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਦਿਓ ਚੈਨਲ। ਥੈਂਕ ਯੂ, ਥੈਂਕਸ, ਬਾਏ। ਮਿਲਦੇ ਆਪਾਂ ਅਗਲੀ ਵੀਡੀਓ 'ਚ।